हेलो गाइस, सो एक बार फिर तो स्वागत है सब दा क्लास दे विच। अज असी जो टॉपिक पढ़न जा रहे हैं वो है फूड सेफ्टी, हाइजीन एंड क्लीनिंग। सो फूड सेफ्टी तो जिवें नाम तो ही तुहानू पता लग गया होएगा कि फूड सेफ्टी हुंदी है कि फूड नू सेफ रखना तां जो बीमारियां तो बचा हो सके। बीमारियां तो बचा दे नाल नाल साडा जो शरीर है वो हेल्थी रवे ते सानू न्यूट्रिशन जो है वधिया प्रोवाइड हुंदे रहन। जो न्यूट्रिशन फूड तो मिलते ने वो मिलते रहन ते साडा शरीर सही तरीके नाल काम कर सके। सो फूड सेफ्टी दा लाइफ दे विच होना बहुत जरूरी है, नहीं ते काफ़ी तरह दियाँ डिसीजन आ जांदियां ने। सो आओ असी फूड सेफ्टी दे कुछ चैप्टर दे उत्ते जाने हां, जिवें कि स्क्रीन ते नज़र आ रहा होवेगा। सब तो पहला कह रहे डेंजरस ऑफ फूड बोर्न इलनेस। फूड बोर्न इलनेस की होंगी है कि बीमारी का आ जाना बहुत ही खतरनाक है। जो किवे आती है, फूड बोर्न इलनेस आर दी ग्रेटेस्ट डेंजर टू फूड सेफ्टी। इट कुड रिजल्ट टू इलनेस और डिसीजेज टू एन इंडिविजुअल दैट वुड अफेक्ट देयर ओवरऑल हेल्थ वर्क एंड पर्सनल लाइव्स। मतलब कहने का भाव यह आ कि इलनेस की करती है, एक डिसीजन बीमारियां लगाती है, किनू साढ़े शरीर को अफेक्ट करती है, साड़ी बॉडी को अफेक्ट करती है, तो साढ़े पर्सनल लाइव्स मतलब कि साढ़े जिंदगी दे विच रहन दे विच प्रॉब्लम आउंदियां ने। केड़ी केड़ी प्रॉब्लम आउंदी है जदों असी शिकार हो जाने हैं पर्सनल लाइव्स दा। लॉस ऑफ फैमिली इनकम, ਉਹਦੇ ਨਾਲ ਕੀ ਹੋਵੇਗਾ ਕਿ ਸਾਡੀ ਫੈਮਿਲੀ ਦੀ ਇਨਕਮ ਵਿੱਚ ਲੋਸ ਹੋਵੇਗਾ। ਬਿਕੋਜ਼ ਅਗਰ ਅਸੀਂ ਬਿਮਾਰ ਹੋਵਾਂਗੇ ਤਾਂ ਖਰਚੇ ਤੁਹਾਨੂੰ ਪਤਾ ਹੋਣਗੇ। ਇਨਕਰੀਜ਼ਡ ਇੰਸ਼ੋਰੈਂਸ ਇਨਕਰੀਜ਼ਡ ਹੋਊਗਾ, ਮੈਡੀਕਲ ਐਕਸਪੈਂਸਿਸ ਸਾਡੇ ਜ਼ਿਆਦਾ ਵੱਧ ਜਾਣਗੇ ਕਿ ਬਿਮਾਰੀ ਦੇ ਨਾਲ ਦਵਾਈਆਂ ਲੈਣੀਆਂ ਪੈਣੀਆਂ। ਕੋਸਟ ਆਫ ਸਪੈਸ਼ਲ ਡਾਇਟਰੀ ਨੀਡਸ, ਸੋ ਸਪੈਸ਼ਲ ਡਾਕਟਰ ਕਹਿੰਦਾ ਹੈ ਕਿ ਤੁਹਾਨੂੰ ਇਹ ਜੂਸ ਪੀਣਾ ਚਾਹੀਦਾ, ਇਹ ਖਾਣਾ, ਸੋ ਡਾਇਟਰੀ ਨੀਡਸ ਵੱਧ ਜਾਣਗੀਆਂ। लॉस ऑफ प्रोडक्टिविटी, लेजर एंड ट्रैवल ओपरचुनिटीज। बिल्कुल आपां कितें जा नहीं सकांगे क्योंकि बीमार होवांगे तो घरां दे विच रहना पवेगा, इस करके ट्रैवल ओपरचुनिटी दे विच लॉस हो जाएगा। डैथ और फनरल एक्सपेंसिस, तो फिर मर जाता इंसान, तुहानूं पता है, होर मरण तो बाद भी खर्चे जिहड़े तुहानूं आ जाणगे। इह सीगा फूड बोर्न इलनेस क्यों डेंजर आ, क्यों खतरनाक आ। हुण देखते अगे की कह रहे हैं एस्टैबलिशमेंट हुण किवें आउंदी है, इहदा की है रोल। फूड बोर्न इलनेस आउटब्रेक कैन कोस्ट एन एस्टैबलिशमेंट थाउजेंड ऑफ परसन। इट कैन इवन बी द रीजन एंड एस्टैबलिशमेंट इज फोर्स्ड टू क्लोज। मतलब कि जेड़ी एस्टैबलिशमेंट, जेड़ा होटल रेस्टोरेंट, जेड़ा ए डिसीजन फिल आउंदा है, सो उहदे बंद होण दा भी खतरा रहिंदा है। वह बंद हो जूगा क्योंकि वह किन्ने थाउजेंड पीपल नूं अगर वह बीमार कर रहा है, सो उहदा की उहदा नुकसान हुंदा है वह थले दसन जा रहे हैं। कहिंदे लॉस ऑफ कस्टमर एंड सेल्स, बिल्कुल कस्टमर जिहड़े आउणे घट जाणगे, उहदी सेल नूं इफेक्ट पाऊगा। अगर कस्टमर नहीं आउणगे सेल्स किवें होणगी। लॉस ऑफ प्रेस्टिज एंड रैपूटेशन, सो ਉਹਦੀ ਰੈਪੂਟੇਸ਼ਨ ਦੇ ਉੱਤੇ ਵੀ ਪ੍ਰਭਾਵ ਪਾਊਗਾ, ਉਹਦੀ ਰੈਪੂਟੇਸ਼ਨ ਵਿਗੜੂਗੀ। ਲੋਕ ਇੱਕ ਦੂਜੇ ਨੂੰ ਕਹਿਣਗੇ ਕਿ ਉਹ ਹੋਟਲ ਦੇ ਵਿੱਚ ਬਹੁਤ ਗੰਦਾ ਫੂਡ ਮਿਲਦਾ ਹੈ, ਉਹ ਹੋਟਲ ਦੇ ਵਿੱਚ ਨਾ ਜਾਇਓ। ਲਾ ਸਵਿਟਸ, ਸੋ ਉਹਦੇ ਉੱਤੇ ਜੋ ਲਾ ਦੇ ਅਕੋਰਡਿੰਗ ਵੀ ਉਹਦੇ ਉੱਤੇ ਕਾਰਵਾਈ ਹੋ ਸਕਦੀ ਹੈ। ਇਨਕਰੀਜ਼ ਇੰਸ਼ੋਰੈਂਸ ਪ੍ਰੀਮੀਅਮਸ, ਸੋ ਉਹਦੇ ਇੰਸ਼ੋਰੈਂਸ ਪ੍ਰੀਮੀਅਮ ਜੋ ਨੇ ਉਹ ਇਨਕਰੀਜ਼ ਹੋ ਜਾਣਗੇ। ਲੋਅਰਡ ਇੰਪਲੋਏ ਮੋਰਲ, ਉਹਦਾ ਮੋਰਲ ਘੱਟ ਜਾਊਗਾ। ਇੰਪਲੋਏ ਅਬਸੈਂਸਟੀਜ਼ਮ ਹੋ ਜਾਊਗੀ, हाँ ਅਬਸੈਂਸਟੀਜ਼ਮ मतलब कि इंपलॉय घटने शुरू हो जाएंगे। इनक्रीज इंपलॉय टर्न ओवर, इंपलॉय का टर्न ओवर आना जाना जरा वो ज़्यादा बाजूगा, मतलब एक बीमार पै गया दूजा बीमार पै गया, इदा आना जाना टर्न ओवर हो जाऊगा। सो एम्बैरसमेंट तो ऑफकोर्स होएगी होएगी, एम्बैरसमेंट अगर कंपनी जी गिरावट में जा लगेगी तो बहुत सारी एम्बैरसमेंट होंगी होंगी है। सो कुछ टर्म्स ने जिहड़ियां फूड दे विच फूड सेफ्टी दे विच आउंदियां ने, जो बहुत ही जरूरी ने टर्म्स, आओ उहदे उत्ते चर्चा करदे हां। सो सब तो पहला टर्म हैगी फूड। फूड की हुंदा, फूड कोई भी सबसटेंस हो सकता है, वैदर सिंपल
मिक्सड और कंपाउंड दैट इज यूज एज फूड ड्रिंक कन्फेक्शनरी और कॉन्डीमेंट्स जो असी खाण लई पीण लई जिवें कॉन्फेक्शनरी हो गया जां कॉन्डीमेंट्स हो गए यूज करते हाँ ओनू फूड कहा जाता है। कोई भी सबसटेंस हो जाता जिहड़ा असी खाण पीण दे लई वरतदे हाँ ओनू की कहिंदे आ फूड। सेफ्टी की आ सेफ्टी की हुंदी आ सेफ्टी हुंदी आ इट इज़ ओवरऑल क्वालिटी ऑफ फूड फिट फॉर कंजप्शन। ये है फूड जिहड़ा हैगा आ वो कंजप्शन दे लई अगर फिट आ ओवरऑल ओदी क्वालिटी वधिया आ ओनू की कहिंदे सेफ्टी। सेफ्टी तो भाव इहदा मतलब ये आ कि फूड दी क्वालिटी फिट जो कंजप्शन दे लई वधिया है ओहदा मतलब है सेफ्टी आ फूड सेफ आ। सो सैनिटेशन की हुंदी है सैनिटेशन हुंदी है इज ए हेल्थ ऑफ बीइंग क्लीन एंड कंडक्टिव टू हेल्थ। हेल्थ दे लई कोई चीज़ साफ आ ते कोई चीज़ हेल्थी आ वो है सैनिटेशन। मतलब कोई चीज़ जदों असी प्रोवाइड करते हैं सैनिटाइज मतलब कि वधिया प्रोवाइड करते हैं क्लीन प्रोवाइड करते हैं उन्होंने सैनिटेशन कहते हैं। क्लीनिनेस क्लीनिनेस वही होंगी है कि किसी चीज़ के उत्ते सोयल मिट्टी ज घट्टा नहीं होना वनू कहते हैं क्लीनिनेस। कहते ना इज द एबसेंस ऑफ विजिबल सोयल और डर्ट एंड इज़ नॉट नसैसरी सैनिटाइज। भावें सैनिटाइज नहीं हैगी पर उत्ते मिट्टी ज घट्टा नहीं विजुलाइज हो रहा हैगा वनू क्लीनिनेस कहते हैं। माइक्रोबायोलॉजी द ब्रांच ऑफ बायोलॉजी दैट डील्स विद माइक्रो ऑर्गेनिज्म एंड देयर अफेक्ट ऑन अदर माइक्रो ऑर्गेनिज्म। एक ब्रांच होंगी है बायोलॉजी की है जी कि डील करती है बैक्टीरिया होंगे ना माइक्रो जोड़े ऑर्गेनिज्म होंगे आ तो उन्होंने की अफेक्ट पा उन्होंने उत्ते जोड़ा बायोलॉजिकल जोड़ा डील करती है उसनों माइक्रो बायोलॉजी कहते हैं। एक स्टडी कह लो एक ब्रांच कह लो जी माइक्रोबायोलॉजी पर स्टडी करते हैं। माइक्रो ऑर्गेनिज्म की होंगे आ ये ऑर्गेनिज्म ऑफ माइक्रोस्कोपिक जेडे बैक्टीरिया पाए जाते हैं फूड के जोड़े कहते हैं कि जिन्होंने नंगी अख के नाल नहीं देख सकते उन्होंने बैक्टीरियाज़ नू माइक्रो ऑर्गेनिज्म कहा जाता है। फूड इनफेक्शन फूड इनफेक्शन की होंगी है माइक्रोबायल इन्फेक्शन रिजल्टिंग फ्रॉम इंजेशन ऑफ कंटेमीनेटड फूड। खराब फूड जिन्हां दे विच माइक्रोबियल बढ़ के इनफेक्ट कर देंदे आ फूड नू उसनू फूड इनफेक्शन कहा जाता है। फूड इंटॉक्सीकेशन की होंगी है ये एक किस्म की बीमारी आ जेड़ी टॉक्सिन्स तो मिलती है टॉक्सिन्स तो पैदा होंगी है। हम टॉक्सिन्स कहोगे कि होंगे आ टॉक्सिन होंगे आ कि एक बैक्टीरिया होंगे आ जेड़े कैमिकल कंपाउंड तो प्रोड्यूस होंगे है। एक बैक्टीरिया जेड़ा कैमिकल कंपाउंड प्रोड्यूस करता है उन्होंने टॉक्सिन्स कहते हैं। टॉक्सिन्स एक तरह का बैक्टीरिया ही होंगे है जेड़ा कैमिकल रिएक्शन के नाल पैदा होंगे है वो भी बैक्टीरिया दी। फूड स्पॉयलेज होंगे आ कि फूड खराब आ जिवें कहिंदे मीनस द ओरिजिनल न्यूट्रिशन वैल्यू टैक्सचर फ्लेवर ऑफ द फूड आर डैमेज्ड। वह फ्लेवर भी खत्म हो चुका वो वैल्यू भी न्यूट्रिशन खत्म हो चुकी है वह टैक्सचर भी हैगा सारा कुछ खराब हो चुका है। वह फूड हुण बंदियां दे खाण लई हार्मफुल है उहनू की कहिंदे आ फूड स्पॉयलेज हो चुका है फूड खराब आ। फूड बोर्न इलनेस मैं पहला भी दस चुका जो बंदियां दे विच बीमारी पैदा हुंदी है गंदा फूड खाण दे नाल उहनू फूड बोर्न इलनेस मतलब कि फूड खाण दे नाल अगर कोई बीमारी पैदा हुंदी उहनू फूड बोर्न इलनेस कहिंदे आ। सो नैक्सट असीं पढ़न जा रहे हां टाइप्स ऑफ फूड कंटैमीनेंट्स। कंटैमीनेंट्स कि फूड नू की चीज़ कंटैमीनेट करती है। सो कंटैमीनेंट्स का मतलब हुंदा कि चीज़ खराब करती है किवें फूड खराब हुंदा। तीन तरह के नाल फूड खराब मनिया गया बायोलॉजिकल कंटैमीनेंट फिजिकल ते कैमिकल। आओ पहला बायोलॉजिकल कंटैमीनेंट कहड़े हुंदे आ ये जिहड़े हुंदे आ बायोलॉजिकल कंटैमीनेंट
ਇਹ ਫੂਡ ਬੋਰਨ ਇਲਨੈਸ ਬਿਮਾਰੀਆਂ ਪੈਦਾ ਕਰ ਸਕਦੇ ਸਰੀਰ ਵਿੱਚ, ਜਿਵੇਂ ਬੈਕਟੀਰੀਆ, ਵਾਇਰਸ, ਫੰਗੀ, ਪੈਰਾਸਾਈਟਸ, ਬਾਇਓਲੋਜੀਕਲ ਟੌਕਸਿਨਸ। ਆ ਜਿਹੜੇ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਬੈਕਟੀਰੀਆ, ਵਾਇਰਸ ਹੁੰਦੇ ਨੇ, ਇਹ ਫੂਡ ਦੇ ਵਿੱਚ ਜਾ ਕੇ ਬਿਮਾਰੀਆਂ ਪੈਦਾ ਕਰਦੇ ਨੇ, ਫੂਡ ਬੋਰਨ ਇਲਨੈਸ ਪੈਦਾ ਕਰਦੇ ਨੇ, ਜਿਵੇਂ ਸੀ ਫੂਡ ਟੌਕਸਿਨਸ ਆ ਗਏ, ਮਸ਼ਰੂਮ ਟੌਕਸਿਨਸ ਹੁੰਦੇ ਆ, ਮਸ਼ਰੂਮ ਦੇ ਵਿੱਚ ਹੁੰਦੇ ਆ। ਸੋ ਕਲੋਸਟ੍ਰੀਡੀਅਮ ਬੋਟੁਲਿਨਮ ਇਹ ਸਾਇੰਸ ਦੀ ਇੱਕ ਟਰਮ ਆ, ਜਿਹੜੀ ਮਤਲਬ ਕਿ ਬੈਕਟੀਰੀਆ ਹੁੰਦਾ ਸਾਇੰਸ ਟਰਮ ਦੇ ਵਿੱਚ ਉਹ ਆ। ਅਤੇ ਸੈਲਮੋਨੈਲਾ ਬੈਕਟੀਰੀਆ ਇਹ ਵੀ ਇੱਕ ਬੈਕਟੀਰੀਆ ਦੀ ਕਿਸਮ ਆ, ਜਿਹੜੀ ਕਿ ਫੂਡ ਨੂੰ ਖਰਾਬ ਕਰ ਦਿੰਦੀ ਆ। ਸੋ ਪ੍ਰੀਵੈਂਟ ਕਿਵੇਂ ਕੀਤਾ ਜਾਵੇ ਹੁਣ? ਆ ਜਿਹੜੇ ਬਾਇਓਲੋਜੀਕਲ ਜਿਹੜੇ ਕੰਟੈਮੀਨੇਟ ਫੂਡ, ਉਹਨੂੰ ਪ੍ਰੀਵੈਂਟ ਕਰਨ ਲਈ ਕੀ ਕੀਤਾ ਜਾਏਗਾ? ਪਰਚੇਜ ਫੂਡਸ ਓਨਲੀ ਔਨ ਰੈਪੂਟੇਬਲ ਸਪਲਾਇਰਸ। ਜਿਹੜਾ ਤੁਸੀਂ ਫੂਡ ਖਰੀਦਦੇ ਹੋ ਉਹ ਕਿਸੇ ਰੈਪੂਟੇਟਿਵ ਸਪਲਾਇਰ ਤੋਂ, ਕਿਸੇ ਵਧੀਆ ਜੇ ਸਪਲਾਇਰ ਤੋਂ ਖਰੀਦਿਆ ਜਾਵੇ। ਡੂ ਨੋਟ ਯੂਜ ਵਾਇਲਡ ਮਸ਼ਰੂਮ, ਮਤਲਬ ਕਿ ਜਿਹੜੇ ਵਾਇਲਡ ਮਸ਼ਰੂਮ, ਜੰਗਲੀ ਮਸ਼ਰੂਮ ਹੈ, ਉਹ ਨਾ ਯੂਜ ਕੀਤੇ ਜਾਣ ਘਰਾਂ ਦੇ ਵਿੱਚ। ਮੇਨਟੇਨ ਗੁੱਡ ਪਰਸਨਲ ਹਾਈਜੀਨ, ਆਪਣੇ ਆਪ ਨੂੰ ਵੀ ਜਿਹੜਾ ਫੂਡ ਬਣਾ ਰਿਹਾ ਹੈ ਉਹਨੂੰ ਵੀ ਚਾਹੀਦਾ ਹੈ ਕਿ ਆਪਣੀ ਪਰਸਨਲ ਹਾਈਜੀਨ ਨੂੰ ਮੇਨਟੇਨ ਰੱਖੇ। ਕਲੀਨ ਐਂਡ ਸੈਨੇਟਾਈਜ਼ ਇਕਿਊਪਮੈਂਟ, ਖਾਣਾ ਬਣਾਉਣ ਦੇ ਲਈ ਜਿਹੜੇ ਹਥਿਆਰ, ਜਿਹੜੇ ਇਕਿਊਪਮੈਂਟ ਯੂਜ਼ ਕਰ ਰਿਹਾ ਹੈ, ਉਹ ਵੀ ਕਲੀਨ ਹੋਣੇ ਚਾਹੀਦੇ ਨੇ, ਪੂਰੀ ਤਰ੍ਹਾਂ ਸੈਨੀਟਾਈਜ਼ ਕੀਤਾ ਹੋਣਾ ਚਾਹੀਦਾ, ਉਹਦੇ ਉੱਤੇ ਕੋਈ ਬੈਕਟੀਰੀਆ ਨਾ ਹੋਵੇ। ਮੇਨਟੇਨ ਕਲੀਨ ਐਂਡ ਸੈਨੇਟਾਈਜ਼ ਫੈਸਿਲਿਟੀਜ਼, ਬਿਲਕੁਲ ਜਿਹੜੀਆਂ ਜਿਹੜੀਆਂ ਫੈਸਿਲਿਟੀਜ਼ ਪ੍ਰੋਵਾਈਡ ਮੇਨਟੇਨ ਕਰਕੇ ਰੱਖਣੀਆਂ ਚਾਹੀਦੀਆਂ ਆ, ਜਿਹੜੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ। ਕੰਟਰੋਲ ਪੈਸਟ, ਜਿਹੜੇ ਪੈਸਟ ਨੇ ਉਹਨਾਂ ਨੂੰ ਕੰਟਰੋਲ ਕਰਕੇ ਰੱਖੋ। ਕੁਕਿੰਗ ਡਸ ਨੋਟ ਡਿਸਟਰੋਏ ਟੋਕਿੰਸ, ਹਾਂ ਟੋਕਿੰਸ ਨੂੰ ਕੁਕਿੰਗ ਜਿਹੜੀ ਆ, ਕੁੱਕ ਕਰਨਾ ਉਹ ਡਿਸਟਰੋਏ ਨਹੀਂ ਹੁੰਦੇ, ਇਹ ਗੱਲ ਯਾਦ ਰੱਖਣੀ ਆ। ਸੋ ਅੱਗੇ ਕਿਹੜੀ ਆ ਗਈ? ਫਿਜ਼ੀਕਲ ਕੰਟੈਮੀਨੈਂਟ, ਇਹ ਕੀ ਹੁੰਦਾ ਆ ਕਿ ਐਨੀ ਫੋਰਿਨ ਓਬਜੈਕਟ ਦੈਟ ਐਕਸੀਡੈਂਟਲੀ ਫਾਇੰਡ ਇਟਸ ਵੇ ਇਨ ਟੂ ਫੂਡ, ਕੋਈ ਓਬਜੈਕਟ ਅਗਰ ਫੂਡ ਦੇ ਵਿੱਚ ਮਿਲਦਾ ਆ, ਜਿਵੇਂ ਕਹਿ ਰਹੇ ਨੇ ਹੇਅਰ ਹੋ ਗਿਆ, ਬਾਲ ਹੋ ਗਏ, ਸਟੈਪਲ ਵਾਇਰ ਕੋਈ ਮਿਲ ਗਈ, ਡਸਟ ਆ ਫੂਡ ਦੇ ਵਿੱਚ, ਮੈਟਲ ਸੇਵਿੰਗਸ ਆ, ਨੇਲਸ ਪਏ ਹੋਏ ਆ, ਏਅਰਿੰਗ ਪਏ ਆ, ਹੇਅਰ ਕਲਿਪਸ, ਪਲਾਸਟਿਕਸ, ਮੈਟਲ, ਗਲਾਸ ਫਰੇਮੈਂਟਸ, ਇਨਸੈਕਟਸ, ਕੋਈ ਸਟੋਨਸ, ਮਤਲਬ ਇੱਦਾਂ ਦੀਆਂ ਚੀਜ਼ਾਂ, ਅਗਰ ਉਹ ਫਿਜ਼ੀਕਲੀ ਕੰਟੈਮੀਨੇਟ ਫੂਡ ਉਹਨੂੰ ਕਿਹਾ ਜਾਂਦਾ। ਅਗਰ ਇੱਦਾਂ ਕਿਸੇ ਦੇ ਬਾਲ ਡਿੱਗ ਜਾਂਦਾ ਆ, ਅਗਰ ਡਸਟ ਪੈ ਜਾਂਦੀ ਆ ਫੂਡ ਦੇ ਵਿੱਚ, ਇੱਦਾਂ ਨੰਗਾ ਫੂਡ ਤੁਸੀਂ ਦੇਖਿਆ ਹੋਵੇਗਾ, ਰੇਹੜੀ ਵਾਲਿਆਂ ਨੇ ਰੱਖਿਆ ਹੁੰਦਾ, ਉੱਦਾਂ ਹੀ ਉੱਪਰ ਉਹਦੀ ਢੱਕਣ ਚੱਕ ਕੇ ਰੱਖਦੇ ਆ, ਮਿੱਟੀ ਵਿੱਚ ਪੈਂਦੀ ਰਹਿੰਦੀ ਆ, ਉਹ ਕੰਟੈਮੀਨੇਟ ਫੂਡ ਹੋ ਜਾਂਦਾ ਆ। ਸੋ ਇਹਨੂੰ ਕਹਿੰਦੇ ਫਿਜ਼ੀਕਲ ਕੰਟੈਮੀਨੇਟ ਕਰਨਾ। ਸੋ ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ? ਪ੍ਰੀਵੈਂਟਿੰਗ ਫਿਜ਼ੀਕਲ ਕੰਟੈਮੀਨੈਂਟਸ ਕਿਵੇਂ ਕੀਤਾ ਜਾਂਦਾ ਆ? ਹਮੇਸ਼ਾ ਰੈਸਟੋਰੈਂਟ ਦੇ ਵਿੱਚ ਹੇਅਰ ਜਿਹੜੇ ਉਹ ਬੰਨ ਕੇ ਰੱਖੋ, ਠੀਕ ਹੈ। ਰਿਸਟ੍ਰੇਂਟ ਹੁੰਦਾ ਆ ਕਿ ਹੇਅਰ ਦੇ ਉੱਤੇ ਜਿਹੜਾ ਪਾਈਦਾ। ਜਵੈਲਰੀ ਜਿਹੜੀ ਆਪਾਂ ਜਵੈਲਰੀ ਪਾਉਂਦੇ ਹਾਂ ਉਹਨੂੰ ਅਵੋਇਡ ਕਰੋ ਪਾਉਣ ਤੋਂ, ਜਦੋਂ ਤੁਸੀਂ ਫੂਡ ਕੁੱਕ ਕਰ ਰਹੇ ਹੋ, ਜਦੋਂ ਤੁਸੀਂ ਫੂਡ ਬਣਾ ਰਹੇ ਹੋ। ਪੈਨਸਲ ਅਤੇ ਪੈਨ ਲੈ ਕੇ ਨਹੀਂ ਜਾਣਾ ਕਿਚਨ ਦੇ ਵਿੱਚ, ਜਦੋਂ ਤੁਸੀਂ ਫੂਡ ਕੁੱਕ ਕਰ ਰਹੇ ਹੋ। ਨੇਲ ਪੋਲਿਸ਼ ਨਹੀਂ ਲਗਾਉਣੀ ਹੈਗੀ, ਆਰਟੀਫਿਸ਼ੀਅਲ ਨੇਲ ਨਹੀਂ ਲਗਾਉਣੇ ਹੈਗੇ ਜਦੋਂ ਤੁਸੀਂ ਫੂਡ ਕੁੱਕ ਕਰ ਰਹੇ ਹੋ। ਓਪਨਰ ਜਿਹੜੇ ਨਾ ਫੂਡ ਤੁਸੀਂ ਖੋਲ੍ਹਦੇ ਹੋ ਬੋਤਲ ਨੂੰ, ਉਹ ਕਲੀਨ ਕਰਕੇ ਰੱਖਣਾ ਆ। ਸਟੈਪਲ ਵਾਇਰ ਜਿਹੜੀ ਆ ਰਿਸੀਵਿੰਗ ਏਰੀਆ 'ਚੋਂ ਰਿਮੂਵ ਹੋਣੀ ਚਾਹੀਦੀ ਹੈ। ਲਾਈਟ ਜਿਹੜੀ ਆ ਉਹ ਸੀਲ 'ਤੇ ਲੱਗੀ ਹੋਣੀ ਚਾਹੀਦੀ ਹੈ। ਲਾਈਟ ਦਾ ਇਸਤੇਮਾਲ ਕਿਚਨ ਦੇ ਵਿੱਚ, ਲਾਈਟ ਪ੍ਰੋਪਰ ਹੋਣੀ ਚਾਹੀਦੀ ਹੈ। ਚਲੋ ਅੱਗੇ ਕੈਮੀਕਲ ਕੰਟੈਮੀਨੈਂਟ ਦੇਖਦੇ ਹਾਂ। ਇਹ ਕੈਮੀਕਲ ਸਬਸਟੈਂਸ ਦੈਟ ਕੈਨ ਕਾਊਜ ਫੂਡ ਬੋਰਨ ਇਲਨੈਸ, ਸਬਸਟੈਂਸ ਨੋਰਮਲੀ ਫਾਊਂਡ ਇਨ ਰੈਸਟੋਰੈਂਟ, ਕਿਹੜੇ ਕਿਹੜੇ ਆ? ਟੌਕਸਿਨ ਮੈਟਲਸ ਹੋ ਗਿਆ, ਪੈਸਟੀਸਾਈਡਸ ਹੋ ਗਏ, ਕਲੀਨਿੰਗ ਪ੍ਰੋਡਕਟ, ਸੈਨੀਟਾਈਜ਼ਰ ਅਤੇ ਪ੍ਰੀਜ਼ਰਵੇਸ਼ਨ। ਆ ਜਿਹੜੇ ਤੁਸੀਂ ਦੇਖਿਆ ਕਈ ਵਾਰ ਭਾਂਡੇ ਚੰਗੀ ਤਰ੍ਹਾਂ ਨਹੀਂ ਮਾਂਜਦੇ, ਸਾਬਣ ਵਿੱਚ ਰਹਿ ਜਾਂਦਾ, ਲਿਕੁਇਡ ਵਿੱਚ ਰਹਿ ਜਾਂਦਾ, ਹੈ ਨਾ, ਭਾਂਡੇ ਸਹੀ ਤਰੀਕੇ ਦੇ ਨਾਲ ਨਹੀਂ ਮਾਂਜਣ ਦੇ ਨਾਲ, ਸੈਨੇਟਾਈਜ਼ ਨਹੀਂ ਕੀਤਾ ਚੰਗੀ ਤਰ੍ਹਾਂ, ਉਹ ਸੈਨੇਟਾਈਜ਼ਰ ਇੱਦਾਂ ਹੀ ਵਿੱਚ ਤੁਰਿਆ ਫਿਰਦਾ ਆ, ਉਹਨੂੰ ਚੰਗੀ ਤਰ੍ਹਾਂ ਧੋਤਾ ਨਹੀਂ ਗਿਆ ਆ, ਕਲੀਨ ਨਹੀਂ ਕੀਤਾ ਗਿਆ। ਸੋ ਇਹਦੇ ਨਾਲ ਕੀ ਹੁੰਦਾ? ਇਹ ਕੈਮੀਕਲ ਕੰਟੈਮੀਨੇਟ ਹੋ ਜਾਂਦਾ ਫੂਡ, ਜਿਹੜਾ ਕੈਮੀਕਲੀ ਕੰਟੈਮੀਨੇਟ ਹੋ ਜਾਂਦਾ ਹੈ। ਸੋ ਉਸ ਤੋਂ ਬਾਅਦ ਹੁਣ ਅੱਗੇ ਦੇਖਦੇ ਹਾਂ
ਇਹਨੂੰ ਪ੍ਰੀਵੈਂਟ, ਇਹਨੂੰ ਬਚਾਇਆ ਕਿਵੇਂ ਜਾ ਸਕਦਾ, ਇਹ ਜਿਹੜੀ ਇਲਨੈਸ ਆ ਸੋ ਇਹਨੂੰ ਕਿਵੇਂ ਬਚਾਇਆ ਜਾ ਸਕਦਾ। ਟੀਚ ਇੰਪਲੋਇਜ਼ ਹਾਊ ਟੂ ਯੂਜ਼ ਕੈਮੀਕਲ, ਇੰਪਲੋਇਜ਼ ਨੂੰ ਇਸ ਬਾਰੇ ਦੱਸਿਆ ਜਾਵੇ ਕਿ ਕੈਮੀਕਲ ਕਿਵੇਂ ਯੂਜ਼ ਕਰਨੇ ਆ, ਉਹਨਾਂ ਨੂੰ ਇਸ ਬਾਰੇ ਸਿੱਖਿਆ ਦਿੱਤੀ ਜਾਵੇ। ਸਟੋਰ ਕੈਮੀਕਲ ਇਨ ਓਰਿਜਨਲ ਕੰਟੇਨਰ ਟੂ ਪ੍ਰੀਵੈਂਟ ਐਕਸੀਡੈਂਟ ਮਿਸਯੂਜ਼ ਐਜ ਵੈਲ ਐਜ ਲੀਕੇਜ ਇਨ ਟੂ ਫੂਡ, ਕਹਿਣ ਤੋਂ ਭਾਵ ਕਿ ਉਹਨਾਂ ਨੂੰ ਉਹਨਾਂ ਦੇ ਹੀ ਕੰਟੇਨਰ ਦੇ ਵਿੱਚ ਪਾ ਕੇ ਰੱਖੋ ਕੈਮੀਕਲਸ ਨੂੰ, ਇਹ ਨਾ ਹੋਏ ਕਿਸੇ ਹੋਰ ਪਾਸੇ ਸ਼ਿਫਟ ਕੀਤਾ ਹੋਇਆ, ਕੋਈ ਹੋਰ ਬੋਤਲ ਵਿੱਚ ਪਾਈ ਜਾਂਦੇ ਹੋ, ਇੱਦਾਂ ਨਹੀਂ ਕਰਨਾ। ਉਹਨੂੰ ਉਹੀ ਬੋਤਲ ਵਿੱਚ ਪਾਉਣਾ ਆ ਜਿਹੜੀ ਬੋਤਲ ਦੇ ਵਿੱਚ ਉਹ ਹੁੰਦਾ ਆ। ਮੇਕ ਸ਼ੋਰ ਲੇਬਲ ਆਰ ਕਲੀਅਰ ਆਈਡੈਂਟੀਫਾਈ ਕੈਮੀਕਲ ਕੰਟੈਂਟ ਆਫ ਕੈਮੀਕਲ ਕੰਟੇਨਰ, ਇਹ ਜ਼ਰੂਰੀ ਆ ਕਿ ਕੈਮੀਕਲ ਕੰਟੈਂਟ ਜਿਹੜਾ ਆ ਕੈਮੀਕਲ ਕੰਟੇਨਰ ਦੇ ਉਹਦੇ ਲੇਬਲ ਲੱਗਾ ਹੋਏ ਕਿ ਇਹ ਇਹਦਾ ਕੈਮੀਕਲ ਆ, ਇਹ ਇਹਦਾ ਕੈਮੀਕਲ ਆ, ਉਹਦਾ ਨੇਮ ਜਿਹੜਾ ਹੋਣਾ ਚਾਹੀਦਾ। ਆਲਵੇਜ਼ ਕੈਮੀਕਲ ਅਕੋਰਡਿੰਗ ਟੂ ਕੈਮੀਕਲ ਰੈਕਮੈਂਡੇਸ਼ਨ, ਕੈਮੀਕਲ ਦੀ ਰੈਕਮੈਂਡੇਸ਼ਨ ਦੇ ਅਨੁਸਾਰ ਹੀ ਕੈਮੀਕਲ ਯੂਜ਼ ਕਰੋ, ਉਨਾ ਹੀ ਕਰੋ ਜਿੰਨਾ ਚਾਹੀਦਾ ਹੈ, ਜਿੰਨੀ ਜ਼ਰੂਰਤ ਹੈ। ਆਲਵੇਜ਼ ਟੈਸਟ ਸੈਨੀਟਾਈਜ਼ਿੰਗ ਸਲਿਊਸ਼ਨ, ਸੋ ਸੈਨੀਟਾਈਜ਼ਿੰਗ ਸਲਿਊਸ਼ਨ ਨੂੰ ਹਮੇਸ਼ਾ ਯੂਜ਼ ਕਰੋ। ਵਾਸ਼ ਹੈਂਡਸ ਥਰੋਲੀ ਆਫਟਰ ਵਰਕਿੰਗ ਵਿਦ ਕੈਮੀਕਲ, ਆਪਣੇ ਹੱਥ ਧੋਵੋ ਜਦੋਂ ਤੁਸੀਂ ਕੈਮੀਕਲ ਨਾਲ ਵਰਕ ਕਰਕੇ ਹਟੇ ਹੋ। ਵਾਸ਼ ਫੂਡਸ ਇਨ ਕੋਲਡ ਰਨਿੰਗ ਵਾਟਰ, ਫੂਡ ਨੂੰ ਪਾਣੀ ਦੇ ਵਿੱਚ ਧੋ ਲਓ ਚੰਗੀ ਤਰ੍ਹਾਂ ਰਨਿੰਗ ਵਾਟਰ ਦੇ ਵਿੱਚ। ਮੋਨੀਟਰ ਪੈਸਟ ਕੰਟਰੋਲ ਓਪਰੇਟਰ ਐਂਡ ਮੇਕ ਸ਼ੋਰ ਕੈਮੀਕਲ ਡੂ ਨੋਟ ਕੰਟੈਮੀਨੇਟ ਫੂਡਸ, ਸੋ ਮੋਨੀਟਰ ਕਰਕੇ ਰੱਖੋ। ਪੈਸਟ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ, ਪੈਸਟ ਕੰਟਰੋਲ ਕਰਕੇ ਰੱਖੋ ਅਤੇ ਆਪਣੇ ਕਿਚਨ ਦੇ ਵਿੱਚ ਕੈਮੀਕਲ 'ਤੇ ਦੇਖੀ ਜਾਓ ਕਿ ਉਹ ਕੰਟੈਮੀਨੇਟ ਤਾਂ ਨਹੀਂ ਕਰ ਰਹੇ, ਫੂਡ ਨੂੰ ਧਿਆਨ ਰੱਖੋ। ਸੋ ਯੂਟੈਂਸਲਸ ਐਂਡ ਇਕਿਊਪਮੈਂਟ ਕੰਟੇਨਿੰਗ ਪੋਟੈਂਸ਼ੀਅਲ ਟੋਕਸਿਨ ਮੈਟਲ, ਲੀਡ, ਕੋਪਰ, ਬਰਾਸ, ਜ਼ਿੰਕ, ਐਂਟੀਨੋਮਿਕ, ਕੈਡੀਅਮ, ਠੀਕ ਹੈ, ਇਹ ਜਿਹੜੇ ਹੈਗੇ ਸੀਗੇ ਯੂਟੈਂਸਲਸ ਜਿਹਦੇ ਜਿਹਦੇ ਬਣੇ ਹੁੰਦੇ ਨੇ, ਸੋ ਉਹ ਦੱਸਿਆ ਗਿਆ ਆ। ਲੀਡ, ਕੋਪਰ, ਬਰਾਸ, ਜ਼ਿੰਕ, ਐਂਟੀਓਮੀ ਅਤੇ ਕੈਂਡੀਅਮ ਦੇ ਬਣੇ ਹੁੰਦੇ ਨੇ। ਸੋ ਇਹ ਸੀਗਾ ਤੁਹਾਡਾ ਅੱਜ ਦਾ ਟੋਪਿਕ ਜਿਹਦੇ ਵਿੱਚ ਤੁਸੀਂ ਪੜ੍ਹਿਆ ਹੈ ਫੂਡ ਸੇਫਟੀ, ਫੂਡ ਕੰਟੈਮੀਨੇਟ ਜਿਹੜੇ ਹੁੰਦੇ ਆ ਉਹ ਕਿਤੋਂ ਕਿਤੋਂ ਹੁੰਦੇ ਆ, ਫੂਡ ਸੇਫਟੀ ਦੇ ਵਿੱਚ ਬਚਾਅ ਕਿਹੜੇ ਵਰਤਣੇ ਚਾਹੀਦੇ ਨੇ ਉਹ ਇਹਦੇ ਵਿੱਚ ਪੜ੍ਹਿਆ। ਫੂਡ ਸੇਫਟੀ ਦੇ ਵਿੱਚ ਕਿੱਦਾਂ ਬਚਾਅ ਕਰਨਾ, ਹੇਅਰ ਨਹੀਂ ਡਿੱਗਣ ਦੇਣਾ, ਆਪਣੇ ਆਪਣੀ ਪਰਸਨਲ ਹਾਈਜੀਨ ਹੋਣੀ ਚਾਹੀਦੀ ਆ ਕਿਚਨ 'ਚ ਕੰਮ ਕਰਦੇ, ਇਹ ਚੀਜ਼ਾਂ ਸਾਰੀਆਂ ਤੁਸੀਂ ਅੱਜ ਪੜ੍ਹ ਚੁੱਕੇ ਹੋ। ਇਹ ਸੀਗਾ ਫੂਡ ਸੇਫਟੀ ਐਂਡ ਕਲੀਨਿੰਗ ਫੂਡ ਕੰਟੈਮੀਨੇਸ਼ਨ। ਸੋ ਥੈਂਕ ਯੂ।